ਸਾਨੂੰ ਕਿਦਾਂ ਦਾ ਫੀਲ ਹੋ ਰਿਹਾ ਮੈਨੂੰ ਪੱਕਾ ਯਕੀਨ ਹੈ ਮੇਰਾ ਪੁੱਤਰ ਫੇਲ ਹੋ ਜਾਏਗਾ ਅਰੀਏ ਸ਼ਰਮ ਹੈ ਇਦਾਂ ਹੀ ਆ ਗਿਆ ਕਿ ਤੁਸੀਂ ਉਹਨੂੰ ਸਿਰੇ ਚਾੜਿਆ ਮੈਂ ਨਹੀਂ ਸਿਰੇ ਚਾੜਿਆ ਪੁੱਤਰ ਤੁਸੀਂ ਚਾੜਿਆ ਹਾਂ ਮੈਨੂੰ ਬੋਲਿਆ ਕਿ ਤੂੰ ਉਸ ਕੋ ਲੈ ਕੇ ਆਓ ਤੇਰੇ ਘਰ ਦਾ ਚੱਲ ਚੱਲ शकल देख रही है मेरे नाल रिजल्ट जो मैं आई हाँ दो दिन बाद रिजल्ट से मामा कहते चल तू भी नाल चल तो यह कहती मैं नाल नहीं जाना क्योंकि उन्हें पता कि मेरे नंबर आने नहीं मैं कह तू होना है फेल तेन राह च आप चपेड़ा मारनी है तेन जाना ही पैना वाल खराब बेटे हाले तो तेरा बहुत हुरिया खराब होना है सारा जे तेरे नंबर ना ना आए तू देखी चल तो मम्मा उधर अपनी बेइज्जती कराने तैयार है मैं कहा भी रिजल्ट रहन दो इहदा नहीं लैके जाते क्योंकि उत्थे तुहाडी बहुत बेइज्जती होनी है मम्मा पर कहिंदे जाणे पैणा तैयार हो कहिंदे हाँ बेइज्जती कराने हाँ तुहानू है तो मुई पापा ने कहा पापा कहिंदे 40% उपर नंबर नहीं आने मैं तेरे खा के लै लै कहिंदे मम्मी लवी तेरे कितने आएंगे सच्ची बता दे 60% तो आई जाएगा। पापा? क्या कह रही है? फील हो रहा मेनू पक्का यकीन है मेरा पुत्र फेल हो जाएगा मेरे कदी 70% तो थले नहीं आए तो की ते गई है पापा मेनू कहने की मैं कुछ किया नहीं हाले सारा कुछ मैं किया समझ आई तूने बस लिख लिखवाया क्या लिखवाया चलो आप हम चलते हैं ते लवी दा रिजल्ट लेके आने हैं फिर उस हिसाब नाल रिएक्शन देवांगे मैं इस बारी भावे घट हूं भावे वध हूं क्योंकि पिछली बारी मैंने याद आया तो साल का पहला मैं ब्लॉग पाया सीगा उस मैं नंबर नहीं दिखाई थी क्योंकि तू खाने वाले नहीं थे मैं गल टालती पर इस बार मैं पक्का दिखाऊंगी फिर भी दिखाऊंगी लांदा ही बह जाऊंगी ना वत वज ते मैनू पैंदी ओ तेरे लई तू भी खाई चले किथे हो तुसी दोनों हेलो ओ किधर किधर लवी तेरी तो बेइज्जती होनी है तू पीछे आया मैं पीछे ही रहने वाली हूं वेरी ब्यूटीफुल स्कूल है नहीं वैसे इन्हां दी शक्लां इस स्कूल च पढ़न वालियां पर आप फिर भी औखे सौखे होके पाया हो है। संदीप को तो कोई टेंशन नहीं है ना इंटेलिजेंट है हाँ, चलो बाकी आप चले ऊपर जिन्नी तैयार आई मम्मी जिन्नी तैयार हो गई आई जिन्नी तैयार हो गई आई है तो उन्नी बेइज्जती होनी है मैडम बुला रही है अंदर चल लवी तो बुला रहे हैं नहीं उन्होंने मेरे को बोला कि तू उसको लेके आओ चल चल ये शर्म है के सरकारी स्कूल पा दिया हटा के अगली बारी भी नंबर इथे दे लेने चाहिए ते दा सबना वड्डा जेड़ा ना ओ होएगा कि तू जिंदगी दे विच इथे ही रहना तू नहीं अगे वधना मेरा बेटा यार पापा चुप रहो मम्मी ओनू चार छित्तर मार के पढ़ा लो नहीं तो मैनू दसो
ਮੈਂ 2 ਮਹੀਨੇ ਨੂੰ ਸਿੱਧੀ ਕਰਕੇ ਜਾਵਾਂ ਨਹੀਂ ਤੈਨੂੰ ਲਿਟਲ ਐਂਜਲ ਪਾਓ ਵਾਪਸ ਇਹ ਉੱਥੇ ਠੀਕ ਸੀ ਲੱਖਾਂ ਚ ਤੁਹਾਡੀਆਂ ਫੀਸਾਂ ਭਰ ਰਿਹਾ ਸ਼ਕਲ ਤੁਹਾਡੀ ਹੈ ਆਹ ਗ੍ਰੇਡ ਲੈ ਕੇ ਤੇਰੀ ਸਰਕਾਰੀ ਸਕੂਲ ਵਿੱਚ ਐਡਮਿਸ਼ਨ ਕਰਾਉਣ ਜਾਵਾਂਗੇ ਨਾ ਲਵੀ ਉਹਨੇ ਲੈਣਾ ਨਹੀਂ ਤੈਨੂੰ बहुत ही महानता नाले बच्चा पास हो के आया फिर मैं इस वेले तुहानू नंबर नहीं दिखा सकती पर ग्रेड दिखा देनी है ते बी टू आए है ओना दिखा फोटो दिखा भी ਜੇ ਤੁਸੀਂ ਫੋਟੋ ਤੋਂ ਦਾਇਲਾ ਲਾਵੇ ਕਿੰਨੇ ਨੰਬਰ ਹੋਣਗੇ ਹੈ ਇਹ ਬਾਰੇ ਫੋਟੋ ਦਾ ਜੇ ਤੁਸੀਂ ਫੋਟੋ ਤੋਂ ਦਾਇਲਾ ਲਾਵੇ ਕਿੰਨੇ ਨੰਬਰ ਹੋਣਗੇ ਸੱਚੀ ਯਾਰ ਨੰਬਰ ਦਿਖਾਉਣ ਵਾਲੇ ਹੈ ਹੀ ਨਹੀਂ ਮੈਂ ਪਿਛਲੀ ਵਾਰੀ ਵੀ ਗਿਆ ਸੀ ਮੈਂ ਦਿਖਾਉਂਗੀ ਆ ਇਥੋਂ ਗ੍ਰੇਡ ਦੇਖ ਲਓ ਬਸ ਸੀ ਸੀ 23 ਬੀ 2 ਆ ਇਹਦੀ ਫੋਟੋ ਤੋਂ ਅੰਦਾਜ਼ਾ ਲਾ ਲਓ ਕਿ ਕਿੰਨੀ ਕਿ ਇੰਟੈਲੀਜੈਂਟ ਹੋਏਗੀ ਤੇ ਕਿੰਨੇ ਕ ਨੰਬਰ ਹੋਣੇ ਆ ਤੇ ਬਾਬਾ ਮਾਰੀ ਪੂਰੀ ਫੈਮਿਲੀ ਵੈਸੇ ਕੋ ਬੱਚਾ ਨਹੀਂ ਹੈ ਕੋਈ ਨਹੀਂ ਹੈ ਮੇਰੇ ਬੱਚੇ ਐਕਸਟਰਾ ਹੁੰਦੇ ਰਹੇ ਉਧਰ ਬੱਚੇ ਤੁਹਾਡੇ ਮੈਂ ਵੀ ਨਹੀਂ ਇੱਦਾਂ ਦੀ ਹੈ ਕਿੱਥੇ ਗਈ ਹੈ ਐਕਸਟਰਾ ਹੁੰਦੇ ਇੱਦਾਂ ਦੇ ਨੰਬਰ ਕੋਈ ਨਹੀਂ ਲੈ ਸਕਦਾ ਇੱਦਾਂ ਦੇ ਨੰਬਰ ਯਾਰ ਥੱਲੋ ਲਵੋ ਕਹਿੰਦੇ ਪਾ ਉੱਤੇ ਲਵੋ ਪਰ ਹੁਣ ਅਲੱਗ ਜਾਈ ਤੇ ਦੁਨੀਆ ਤੋਂ ਪੂਰੀ ਕਲਾਸ ਇੱਦਾਂ ਦਾ ਬੱਚਾ ਨਹੀਂ ਹੈਗਾ ਨਾ ਕੋਈ ਇੱਦਾਂ ਹੀ ਆ ਗਿਆ ਕਿ ਤੁਸੀਂ ਉਹਨੂੰ ਸਿਰੇ ਚਾੜਿਆ ਮੈਂ ਨਹੀਂ ਸਿਰੇ ਚਾੜਿਆ ਪੁੱਤ ਤੁਸੀਂ ਚਾੜਿਆ ਮੈਂ ਕੰਮ ਤੇ ਵੀ ਦੇ ਦਿੰਦਾ ਨਾ ਮੇਰਾ ਨਾ ਤੂੰ ਬੁਰਾ ਕਰ ਮੇਰੇ 70% ਵੀ ਆਂਦੇ ਸੀ ਮੈਂ ਡਰ ਕੇ ਘਰੇ ਆਂਦੇ ਸੀ ਮੇਰੇ ਏਟੇ ਕਿਉਂ ਨਹੀਂ ਆਏ ਤੇ ਇਹਨੂੰ ਦੇਖ ਲਓ ਅਗੇ ਤੇਰੀ ਮਾਂ ਨਾ ਮੈਨੂੰ ਉਹ ਬਹਿਸ ਨਹੀਂ ਕਰਦੀ ਤੇਰੀ ਵਾਰੀ ਇਹ ਹੁਣ ਮੇਰੇ ਨਾਲ ਬਹਿਸ ਕਰਨ ਲੱਗ ਪਈ ਹੈ ਤੁਸੀਂ ਉਹਦੇ ਸਾਹਮਣੇ ਮੈਨੂੰ ਤੈਨੂੰ ਹੀ ਕਹਿਣਾ ਛੋਟੇ ਬੱਚੇ ਨੂੰ ਥੋੜੀ ਕੁਝ ਕਹਿਣਾ ਤੂੰ ਬਹਿ ਘੰਟਾ ਦੋ ਛੋਟੀ ਨਹੀਂ ਹੈ ਉਹ ਤੁਸੀਂ ਉਹਨੂੰ ਛੋਟੀ ਛੋਟੀ ਕਹਿ ਕੇ ਨਾ ਸਿਰੇ ਚਾੜੋ ਫੋਨ ਉਹਦੇ ਕੋਲ ਹੈ ਟੀਵੀ ਉਹ ਸਾਰਾ ਦਿਨ ਦੇਖਦੀ ਹੈ ਲਿਓ ਛੋਟੀ ਹੈ ਫੋਨ ਤੇਰੀ ਮਾਂ ਲਈ ਸੋ ਗਾਇਜ਼ ਅੱਜ ਜਿੱਦਾਂ ਕਿ ਲਵੀ ਦਾ ਰਿਜ਼ਲਟ ਬਹੁਤ ਹੀ ਵਧੀਆ ਆਇਆ ਹਨਾ ਤੇ ਉਸੇ ਕੋਈ ਵੀ ਆਪਾਂ ਕੋਈ ਮਿੱਠਾ ਖਾਣ ਚੱਲੇ ਆ ਪਾਪਾ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਆਪਣੇ ਬੱਚੇ ਦਾ ਆਪ ਕਹਿੰਦੇ ਮੈਂ ਮੂੰਹ ਮਿੱਠਾ ਕਰਾਣਾ ਹੀ ਅੱਜ 24 ਘੰਟੇ ਪੂਰੇ ਹੋਣ ਤੋਂ ਪਹਿਲਾਂ ਵੀ ਸਵੇਰ ਹੋ ਜਾਣੀ ਹੈ ਤੇ ਆਪਾਂ ਅੱਜ ਖਾਣ ਚੱਲੇ ਆ ਆਈਸਕ੍ਰੀਮ ਕਿਉਂਕਿ ਆਈਸਕ੍ਰੀਮ ਜੋ ਇੱਥੇ ਮੈਂ ਖਾਂਦੀ ਹੁੰਦੀ ਸੀ ਨਾ ਗਿਆਨੀਜ਼ ਦੀ ਬਬਲ ਗਮ ਆਈਸਕ੍ਰੀਮ ਮੈਨੂੰ ਉਹ ਬਹੁਤ ਸਵਾਦ ਲੱਗਦੀ ਹੈ ਤੇ ਉਹ ਮੈਨੂੰ ਮੈਂ ਬਹੁਤ ਟਰਾਈ ਕੀਤੀ ਹੈ ਕੈਨੇਡਾ ਪਰ ਮੈਨੂੰ ਕਿਤੇ ਨਹੀਂ ਮਿਲੀ ਤੇ ਹੁਣ ਆਪਾਂ ਉੱਥੇ ਕਿਹੜਾ ਰੇੜੀਆਂ ਹੁੰਦੀਆਂ ਆਈਸਕ੍ਰੀਮ ਵਾਲੀਆਂ ਤੇ ਇੱਥੋਂ ਹੁਣ ਆਪਾਂ ਚੱਲੇ ਆ ਗਲਾ ਫੜਿਆ ਗਿਆ ਮੇਰਾ ਐਸੇ ਕਰਕੇ ਅਸੀਂ ਆਈਸਕ੍ਰੀਮ ਖਾਣ ਚੱਲੇ ਆ ਤੇ ਇਸੇ ਕਰਕੇ ਆਪਾਂ ਆਈਸਕ੍ਰੀਮ ਖਾਣ ਚੱਲੇ ਆ ਵੈਸੇ ਵੀ ਕਹਿੰਦੇ ਲੋਹੇ ਨੂੰ ਲੋਹਾ ਮਾਰਦਾ ਇਸ ਕਰਕੇ ਲੋਹੇ ਨੂੰ ਲੋਹਾ ਨਹੀਂ ਜ਼ਹਿਰ ਨੂੰ ਜ਼ਹਿਰ ਨੂੰ ਕੁਛ ਵੀ ਬੋਲੋ ਯਾਰ ਬੋਲਣ ਤੇ ਕਿਹੜਾ ਟੈਕਸ ਲੱਗਦਾ ਹੈ ਜਦੋਂ ਅਸੀਂ ਘਰ ਆਨੇ ਸਾਨੂੰ ਕਮਲ ਪੈ ਜੀ ਸਾਨੂੰ ਕਮਲ ਪੈ ਕਮਲਿਆਂ ਦਾ ਨਾਮ ਰਹਿ ਗਿਆ ਕਮਲ ਪੈ ਹੀ ਜਾਂਦਾ ਹੈ ਤੇ ਆਪਾਂ ਹੁਣ ਚੱਲੇ ਹਾਂ ਪੀਪੀਆਰ ਤੁਹਾਨੂੰ ਮੈਂ ਪੀਪੀਆਰ ਦੇ ਵੀ ਦਰਸ਼ਨ ਕਰਾਨੀ ਆ ਤੇ ਬੜਾ ਵਧੀਆ ਲੱਗੂਗਾ ਯਾਰ ਅੱਜ ਮੈਂ ਕੁਛ ਲਵਾਂਗੀ ਮੇਰਾ ਮੇਰੀ ਪੇਮੈਂਟ ਕੋਈ ਹੋਰ ਕਰੂਗਾ ਪਾਪਾ ਪੈਸੇ ਦੋਗੇ ਬਹੁਤ ਵਧੀਆ ਲੱਗੂਗਾ ਮੈਨੂੰ 10 ਮਹੀਨੇ ਹੋ ਗਏ ਆ ਮੈਨੂੰ ਆਪਣੇ ਜੇਬ ਚੋਂ ਕੱਢਨੇ ਪੈ ਰਹੇ ਆ ਨਾ ਜਿੱਥੇ ਮੈਨੂੰ ਬਹੁਤ ਦੁੱਖ ਲੱਗਦਾ ਮੈਂ ਚਾਹਨੀ ਆ ਵੀ ਮੈਂ 2 ਮਹੀਨੇ 3 ਮਹੀਨੇ 4 ਮਹੀਨੇ ਜਿੰਨਾ ਚਿਰ ਵੀ ਇੱਥੇ ਆ ਕਮਾ ਕੇ ਖਾਣਾ ਬੜਾ ਮੁਸ਼ਕਲ ਬਹੁਤ ਔਖਾ ਯਾਰ ਸਹੀ ਗੱਲ ਹੈ ਪਾਪਾ ਬਹੁਤ ਸਵੀਟ ਹੋ ਆਪ ਮੇਕੋ ਆਪ ਪਤਾ ਲਗਾ ਸਾਰੀ ਉਮਰ ਤੁਸੀਂ ਕਮਾ ਕੇ ਸਾਨੂੰ ਵੀ ਖਵਾਇਆ ਬਹੁਤ ਸਵੀਟ ਹੋ ਤੇ ਮੇਬੀ ਪਲਾਨ ਸਾਡਾ ਨਾ ਵੀ ਬਣਿਆ ਪਰ ਮੇਬੀ ਨਾ ਮੈਂ ਨਾ ਵੀ ਜਾਵਾਂ ਵਾਪਸ ਪਰ ਕੁਝ ਪਲਾਨ ਨਹੀਂ ਆ ਤੁਹਾਨੂੰ ਵਲੌਗਸ ਜੀ ਵਲੌਗਸ ਨਾਲ ਕਨੈਕਟਡ ਹੀ ਰਹਿਣਾ ਪੈਣਾ ਹੈ ਹਾਲੇ ਤੁਹਾਨੂੰ ਮੈਂ ਕੋਈ ਅਪਡੇਟ ਨਹੀਂ ਦੇ ਸਕਦੀ ਕਿਉਂਕਿ ਜੋ ਵੀ ਸਾਡੇ ਪਲਾਨ ਦਾ ਐਗਜ਼ੀਕਿਊਸ਼ਨ ਹੈ ਉਹ ਹੌਲੀ ਹੌਲੀ ਕਰਕੇ ਪਤਾ ਲੱਗੂਗਾ ਫਿਲਹਾਲ ਹਾਲੇ ਕਰ ਦੇਣਾ ਹੈ ਪ੍ਰੋਗਰਾਮ ਬਣਾ ਲਾਂਗੇ ਰਿਆ ਇੱਥੇ ਹੌਲੀ ਹੌਲੀ ਮਤਲਬ ਮੈਂ ਮਨਾ ਰਹੀ ਹਾਂ ਕਰਦੇ ਵੀ ਰੋਕ ਹੀ ਲੈਣ ਪਰ ਕੀ ਪਤਾ ਭੇਜ ਦੇਣ ਪਰ ਕੀ ਪਤਾ ਰੋਕ ਹੀ ਲੈਣ ਨਾ ਵੀ ਜਾਈਏ ਵਲੌਗਸ ਨਾਲ ਕਨੈਕਟਡ ਰਹੋ ਤੇ ਇੱਕ ਵਾਰੀ ਤੁਸੀਂ ਪੀਪੀਆਰ ਦੇ ਦਰਸ਼ਨ ਕਰ ਲਓ ਜਦੋਂ ਸਾਰੇ ਚੱਲ ਜਾਂਦੇ ਆਪਾਂ ਉਦੋਂ ਆਉਂਦੇ ਹਾਂ ਮੈਨੂੰ ਲੱਗਦਾ ਬੰਦ ਹੋ ਗਿਆ ਪਾਪਾ ਨਹੀਂ ਪਾਪਾ ਬੰਦ ਹੋ ਗਿਆ ਮੇਰੇ ਕੋ ਲੱਗਦਾ ਫਿਰ ਵੀ ਇੱਕ ਵਾਰੀ ਗੇੜੀ ਮਾਰ ਕੇ ਦੇਖ ਲਓ ਨਹੀਂ ਤਾਂ ਫਿਰ ਕਿਤੇ ਹੋਰ ਸਹੀ ਇਹ ਬਹੁਤ ਕੁਝ ਖੁੱਲ ਗਿਆ ਪਾਪਾ ਆਉਣਾ ਪੈਣਾ ਇੱਕ ਵਾਰੀ ਯਾਰ ਜਦ ਤੱਕ ਮੈਂ ਨਹੀਂ ਖਾਊਂਗੀ ਤੇ ਉਦੋਂ ਤੱਕ ਚੱਲਣਾ ਹੀ ਨਹੀਂ ਰੈਸਟੋਰੈਂਟ ਫਰੂਟ ਆਈਸਕ੍ਰੀਮ ਨਹੀਂ ਫਰੂਟ ਕਰੀਮ ਫਰੂਟ ਆਈਸਕ੍ਰੀਮ ਉਹ ਵੀ ਬੰਦ ਹੋ ਗਿਆ ਹੋਣਾ ਨਾ ਟਾਈਮ ਦੇਖਣਾ ਉਹਨੇ ਬੜਾ ਹੋ ਗਿਆ ਮੈਂ ਸਮਝੀ 10 ਵਜੇ ਇੱਥੇ ਕਿਧਰੇ ਕਿੱਥੇ ਸੀਗਾ ਉਹ ਮੈਂ ਤੇ ਉੱਪਰ ਹੁੰਦਾ ਗਿਆਨੀ ਬੰਦ ਹੋ ਗਿਆ ਪਾਪਾ ਨਹੀਂ ਤਾਂ ਉਹ ਜਾਗ ਰਹੀ ਹੁੰਦੀ ਉਹਦੀ ਲਾਈਟ ਕਿਹਸਾ ਲਗਾ ਪਾਪਾ ਪੈਸੇ ਦੇ ਕੇ ਮੈਂ ਤਾਂ ਹੀ ਦਿੱਤੇ ਨਹੀਂ ਬੇਟਾ ਪੈਸੇ ਬਾਕੀ ਸਭ ਕੁਝ ਫ੍ਰੀ ਆਉਂਦਾ ਸਾਡੇ ਘਰ ਆਈਸਕ੍ਰੀਮ ਨਹੀਂ ਲਵੀ ਮੇਰੇ ਕੋ ਬਹੁਤ ਅੱਛਾ ਲਗਾ ਪਾਪਾ
वॉकिंग डिस्टेंस ते है, कल आ जाऊंगी मैं, कल खाऊंगी वो बबल गम आइसक्रीम। जिन्हें जिन्हें ट्राई करनी है मेरे कहने एक बार जरूर ट्राई करो, ज्ञानीज की बबल गम आइसक्रीम बहुत स्वाद होंगी है। मंगो ये वाली जो तूने ली है मंगो। हाँ, मैं यही खाता हूँ। मंगो मंगो ओ सच यार सुटन वाले है, मैं आज आज चीज ट्राई की थी, बहुत स्वाद सी।